वाहिगुरु जी का खालसा, वाहिगुरु जी की फतेह। आप सब विराजमान हो गुरुद्वारा माल जी साहब, और इस गुरुद्वारे ने गुरु नानक साहब की जहरा कला सांभिया होया। जहरा कला आम तौर पर पंजाबी दे विच जिथे सरमाए नू चल जा अचल जायदाद नू माल आख्या जांदा, उत्थे नाल नाल कोई किसानी परिवारां दे विच पंजाब दे पिंडां दे विच वग जिहड़े उह माल हुंदे सीगे, मझां गावां इह सारियां चीज़ां। सो गुरु नानक साहब वग चार दिंदे माल शब्द इहदे लई, ते गुरद्वारा माल जी साहब है इत्थे गुरु नानक साहब ने वग चारिया। और इत्थे दी एक नहीं दो घटनावां आ, दो घटनावां इत्थे दीआं वापरियां हो इस गुरुद्वारे दीआं, दोनों दी निशानियां हैगियां अपने कोल। एक घटना है कि गुरु नानक साहब वग नूं चारदे होए अंतर ध्यान हो गया, अंतर ध्यान हमेशा हुंदे सी, अंतर दी लिब जुड़ गई, जन्म साखी ने शब्द यही वरत्या आ, अपने आपे च लीन हो गया, सुत्ता शब्द नहीं वरत्या, क्योंकि गुरु कभी सौंदा नहीं, सतगुरु जागता है दियो, सतगुरु हमेशा जागण वाला, अंतरलीन ने सतगुरु। तो जिहड़े दरख्त की छावें पै सी, दरख्त की छां घूमी आ, गुरु नानक साहब के चेहरे से धुप आ गई है, तो एक शेषनाक वाला कोबरा जिहड़ा जिहदा फन बहुत चौड़ा है वह निकलिया, तो गुरु नानक साहब के चेहरे उत्ते उन्हें आके छां कर दी। गुरु नानक साहब अंतरलीन ने, इत्थे इस थां दा कौतक है, पर उस कौतक नूं राय बलार खेतां दा गेड़ा मारना आया, उन्हें देख लिया, राय बलार ने देखा, राय बलार ने पहले फसलां हरियां होंदियां देखियां सीगियां, पहली गल सी, राय बलार नूं थोड़ा यकीन जिहा सी, पर शक नाल नाल बेविश्वासी भी सी अजे कि शायद किसान नूं फसल देखण 'च ही भुलेखा पै गया होवे। बंदे दे नाल नाल जदों शरदा तुरदी है विश्वास तुरदा, तर्क भी नाल नाल तुरदा, कदे तर्क हावी हो जांदा, कदी विश्वास हावी हो जांदा, जदों विश्वास पूरी तरह हावी हो जाए फिर शरदा बन जांदी है। विश्वास सी पर नाल तर्क भी तुरदा सी कि नहीं फसल सही थोड़ा हो सकती है। इत्थे दूजा कौतक देखिया, सरप ने छाया कीती है, राय बलार खेतां नूं गेड़ा मारन आया, देखिया सरप ने छाया कीती हुई है, तो दूर घोड़ा खड़ा कर लिया कि घोड़े की कि आवाज सुड़ के सप्प डांगना मार दे। घोड़ा खड़ा किया, पोले पोले पैरी तुर के गांह नूं आया, तो जो सत कदम तुरिया जन्म साखी वाला कहिंदा सप्प ने फण छड्डिया, तो तुर पिया जाके खुड़ च वड़ गया, सप्प लोप हो गया। तो एक ख्याल आवे इस राय बलार दे मन च कि गुरु नानक सच्ची कैनात दीआं शक्तियां दा मालक, उहनूं सप्प भी छां करदे आ, तो दूजा खा लिया भी जे मैं ना आउंदा बंदे दी मैं बहुत वड्डी ना, तो सप्प ने डंग मार देना सीगा। विश्वास भी है नाल तर्क भी है, विश्वास भी है नाल तर्क भी है, उस विश्वास ते तर्क दी जिहड़ी पहली गल सीगी उहदे नाल विश्वास ते तर्क नाल दोने इकट्ठे तुरदे ने, ते ख्याल आउंदा सप्प छाया करन आया, नाल फिर ख्याल आउंदा जे सप्प छाया करन नहीं आउंदा हुंदा ते जे कनात कहना ही मनदी है ते दरख्तां दे परछावें नहीं सी घूमणे, ये ख्याल भी नाल नाल अपने मन च रखी बैठा है। कुछ दिन बाद फिर राय बलार जो खेतों का गेड़ा मारना आया, वो खेत की सारी जमीन वो सी, लंघता जाता की देखता है कि दरख्तों के सारिया के परछावें घूम गए ने, पर जेड़े दरख्त की छावें गुरु नानक साहब आत्मलीन सन, आपे विच लीन सन, वह परछावा नहीं घूमया। पहली गल च भी थोड़ा शंका रह गया सी, शरदा सी बड़ी, विश्वास बनता सी पर नाल तर्क कायम हो जाता सी, दूजी वारी शरदा होर वधी कि गुरु नानक साहब नूं सप्प ने डंग नहीं मारिया, कोबरा सी डंग मारदा जदों मनुख नूं देखदा उहदे काबू आउंदा, पर नहीं मारिया, उहदे मन च सी शायद मैं आ गया तो बचा हो गया, विश्वास बचदा सी नाल तर्क जाग पैंदा सी। ते हुण जदों दरख्त ही नहीं घूमे,
ਉਹਨਾਂ ਦੇ ਪਰਛਾਵੇਂ ਹੀ ਨਹੀਂ ਘੁੰਮੇ ਤਾਂ ਹੁਣ ਤਾਂ ਨਤਮਸਤਕ ਹੋਣ ਵਾਲੀ ਗੱਲ ਸੀ ਨਾ। ਫਿਰ ਇੱਥੇ ਸਾਰੇ ਤਰਕ ਖਤਮ ਹੋ ਗਿਆ, ਫਿਰ ਹੁਣ ਵਿਸ਼ਵਾਸ ਸ਼ਰਧਾ ਬਣ ਗਿਆ। ਅਤੇ ਉੱਦਾਂ ਹੀ ਘੋੜੇ ਤੋਂ ਦੂਰ ਉਤਰਿਆ, 7 ਕਦਮ ਪੋਲੇ ਪੈਰੀ, 14 ਕਦਮ ਦੂਰ ਘੋੜਾ ਖੜ੍ਹਾ ਕੀਤਾ, 7 ਕਦਮ ਪੋਲੇ ਪੈਰੀ ਆਇਆ। ਅਤੇ ਆ ਕੇ ਫਿਰ ਜਦੋਂ ਵਿਸ਼ਵਾਸ ਸ਼ਰਧਾ ਬਣ ਗਿਆ ਅਤੇ ਡੰਡੌਤ ਕਰ ਦਿੱਤੀ, ਲੰਮਾ ਪੈ ਗਿਆ, ਲੰਮਾ ਪੈ ਕੇ ਗੁਰੂ ਨਾਨਕ ਨੂੰ ਨਮਸਕਾਰ ਕੀਤੀ, ਨਾਲ ਅਰਦਾਸ ਕੀਤੀ, ਇਹ ਗੁਰੂ ਨਾਨਕ ਕੈਨਾਤ ਤੇਰੇ ਆਖੇ ਲੱਗਦੀ ਆ, ਫਸਲਾਂ ਤੇਰੇ ਕਹਿਣ 'ਤੇ ਹਰੀਆਂ ਹੋ ਜਾਂਦੀਆਂ। ਤੂੰ ਇਕੱਲੀਆਂ ਫਸਲਾਂ ਨਹੀਂ, ਨਸਲਾਂ ਵੀ ਹਰੀਆਂ ਕਰ ਸਕਦਾ। ਇਹ ਗੁਰੂ ਨਾਨਕ ਤੈਨੂੰ ਜ਼ਹਿਰੀਲੇ ਜਾਨਵਰ ਵੀ, ਸੱਪ, ਬਿੱਛੂ, ਡੰਗ ਤੇਰੇ ਨੇੜਿਓਂ ਲੰਘ ਜਾਂਦੇ, ਤੈਨੂੰ ਕੁਛ ਕਹਿੰਦੇ ਨਹੀਂ। ਤੇਰੀ ਤਾਬਿਆ ਦੇ ਵਿੱਚ ਆ, ਕੁਦਰਤ ਤੇਰੀ ਤਾਬਿਆ ਦੇ ਵਿੱਚ ਆ, ਦਰਖਤਾਂ ਦੇ ਪਰਛਾਵੇਂ ਤੇਰੇ ਤੋਂ ਨਹੀਂ ਪਰੇ ਘੁੰਮਦੇ, ਦਰਖਤ ਤੇਰੀ ਤਾਬਿਆ ਦੇ ਵਿੱਚ ਹੈ। ਕੈਨਾਤ ਤੇਰੇ ਆਖੇ ਲੱਗਦੀ ਆ, ਰੱਬ ਦੀਆਂ ਸ਼ਕਤੀਆਂ ਦਾ ਮਾਲਕ ਆ ਤੂੰ। ਜਿੱਦਾਂ ਫਸਲਾਂ ਹਰੀਆਂ ਕੀਤੀਆਂ, ਜਿੱਦਾਂ ਕੈਨਾਤ ਤੇਰੇ ਆਖੇ ਲੱਗਦੀ ਹੈ, ਲੈ ਇੱਕ ਬੇਨਤੀ ਮੇਰੀ ਸੁਣ ਲੈ, ਇੱਕ ਅਰਜ਼ ਮੇਰੀ ਸੁਣ ਲੈ, ਇੱਕ ਅਰਦਾਸ ਮੇਰੀ ਵੀ ਸੁਣ ਲੈ। ਡੰਡੌਤ ਹੋਇਆ ਅਰਦਾਸ ਕਰ ਰਿਹਾ ਕਿ ਜਾਇਦਾਦ ਬੜੀ ਹੈ, ਰਿਆਸਤ ਤੋਂ ਬਿਨਾਂ 1500 ਮੁਰੱਬਾ ਜ਼ਮੀਨ ਮੇਰੀ ਆਪਣੀ ਹੈ, ਆਪਣੇ ਨਾਂ ਦੀ ਖਾਨਦਾਨੀ ਤੌਰ 'ਤੇ ਜਿਹੜੀ ਚੱਲੀ ਆ ਰਹੀ ਹੈ। ਵੱਡਾ ਜਗੀਰਦਾਰ ਸੀ, ਬੜੀ ਰਿਆਸਤ ਦੀ ਬੜੀ ਕਮਾਈ ਆ ਰਹੀ ਆ, ਪਰ ਉਹਨੂੰ ਸਾਂਭਣ ਵਾਲਾ ਕੋਈ ਨਹੀਂ, ਇੱਕ ਪੁੱਤਰ ਦੀ ਦਾਤ ਦੇ। ਅਤੇ ਕਹਿੰਦੇ ਕੈਨਾਤ ਦੇ ਵਿੱਚੋਂ ਆਵਾਜ਼ ਆਈ, ਰਾਏ ਬਲਾਰ ਨੇ ਆਵਾਜ਼ ਸੁਣੀ ਸਾਫ, ਕੈਨਾਤ ਕੰਬੀ, ਲਰਜੀ ਕੈਨਾਤ ਥੋੜ੍ਹੀ ਜਿਹੀ, ਅਤੇ ਰਾਏ ਬਲਾਰ ਨੇ ਆਵਾਜ਼ ਸੁਣੀ ਕਿ ਰਾਏ ਕੁਛ ਲੈਣ ਲਈ ਕੁਛ ਦੇਣਾ ਪੈਂਦਾ, ਜਿੱਡਾ ਵੱਡਾ ਲੈਣਾ ਹੁੰਦਾ ਓਡਾ ਵੱਡਾ ਦੇਣਾ ਵੀ ਪੈਂਦਾ। ਅਤੇ ਰਾਏ ਬਲਾਰ ਦੇ ਮੂੰਹ ਤੋਂ ਆਵਾਜ਼ ਨਿਕਲੀ ਕਿ 1500 ਮੁਰੱਬਾ ਜ਼ਮੀਨ ਹੈ ਮੇਰੀ ਆਪਣੀ, ਰਿਆਸਤ ਆਪਣੀ ਨਹੀਂ ਨਾ ਹੁੰਦੀ, ਰਿਆਸਤ ਦੀ ਤਾਂ ਮਾਲਕੀ ਹੁੰਦੀ ਆ, ਉਹ ਲੋਕਾਂ ਦਾ ਖਿਆਲ ਕਰਨ ਦਾ, ਆਪਣੀ ਜ਼ਗੀਰ ਜਿਹੜੀ ਜਿਹੜੀ ਨਾਂ 'ਤੇ ਲੱਗੀ ਹੋਈ ਖਾਨਦਾਨੀ ਤੌਰ 'ਤੇ, 1500 ਮੁਰੱਬਾ ਹੈ ਅੱਜ ਤੋਂ ਅੱਧੀ ਗੁਰੂ ਨਾਨਕ ਦੇ ਨਾਂ 'ਤੇ, ਉਹ ਆਪਣੇ ਰੱਬੀ ਜਿਹੜਾ ਉਹਨੂੰ ਇਲਮ ਹੋਇਆ, ਗੁਰੂ ਨਾਨਕ ਦੀ ਜਿਹੜੀ ਰੱਬੀ ਸ਼ਕਤੀ ਉਹਨਾਂ ਦਾ ਪ੍ਰਚਾਰ ਕਰੇ, ਅੱਧੀ ਜਾਇਦਾਦ ਗੁਰੂ ਨਾਨਕ ਦੇ ਨਾਂ 'ਤੇ ਹੋਏਗੀ ਅਤੇ ਅੱਧੀ ਮੇਰੇ ਪੁੱਤਰਾਂ ਲਈ ਕਾਫੀ ਹੋਏਗੀ, ਆਉਣ ਵਾਲੀਆਂ ਪੀੜ੍ਹੀਆਂ ਲਈ ਅੱਜ ਦੇ ਦਿੱਤੀ। ਜਦੋਂ ਕੈਨਾਤ 'ਚੋਂ ਆਵਾਜ਼ ਕੁਛ ਦੇਣਾ ਪੈਂਦਾ ਲੈਣ ਲਈ, ਤਾਂ ਰਾਏ ਬਲਾਰ ਨੇ ਵਾਅਦਾ ਕਰ ਲਿਆ। ਜਦੋਂ ਵਾਅਦਾ ਸੁਣਿਆ ਨਾ ਰਾਏ ਬਲਾਰ ਦਾ, ਅਤੇ ਗੁਰੂ ਨਾਨਕ ਸਾਹਿਬ ਕਹਿੰਦੇ ਆਤਮੇ ਆਪਣੇ ਆਤਮੇ 'ਚ ਲੀਨ ਸੀਗੇ, ਉੱਠ ਕੇ ਬੈਠੇ, ਅਤੇ ਰਾਏ ਬਲਾਰ ਵੱਲ ਦੇਖ ਕੇ ਕਹਿੰਦੇ, ਰਾਏ ਆ ਜ਼ਮੀਨਾਂ ਜਾਇਦਾਦਾਂ ਦੇ ਜ਼ਗੀਰਾਂ ਦੇ ਵਾਅਦੇ ਕਰਨੇ ਬੜੇ ਸੌਖੇ ਹੀ, ਇਹ ਪਗਾਏ ਨਹੀਂ ਜਾਂਦੇ ਪੰਜਾਬ ਦੀ ਧਰਤੀ ਉੱਤੇ, ਕਿੱਥੇ ਪਗਾ ਹੁੰਦੇ ਆ। ਇੱਥੇ ਤਾਂ ਜਿੱਦਾਂ ਮੈਂ ਬਾਹਰ ਸ਼ਬਦ ਕਿਹਾ ਸੀ ਕਿ ਰੰਬੇ ਜਿੰਨੇ ਟੱਕ ਲਈ ਜ਼ਮੀਨ ਦੇ ਲਈ ਰੰਬੀਆਂ ਨਾਲ ਭਰਾਵਾਂ ਨੂੰ ਟੁੱਕ ਦਿੰਦੇ ਆ, ਸ਼ਿਰਕਾ ਬਣ ਜਾਂਦਾ, ਇਹ ਪਕਾਏ ਨਹੀਂ ਜਾਂਦੇ। ਜ਼ਮੀਨ ਨੂੰ ਜਿਹੜਾ ਕਿਸਾਨ ਉਹਦਾ ਆਪਣੀ ਮਾਂ ਸਮਝਦਾ, ਤੂੰ ਕਹਿੰਦਾ ਅੱਧ ਦੇ ਦੂੰਗਾ, ਉਹ ਕਹਿੰਦਾ ਜੀ ਇਹ ਗੱਲ ਫਿਰ ਪੱਕਾ ਵਾਅਦਾ ਹੋ ਗਿਆ। ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ, ਗੁਰੂ ਨਾਨਕ ਤੇਰਾ ਵੱਡਾ ਰੱਬ ਕੌਣ ਆ, ਹਾਜ਼ਰ ਨਾਜ਼ਰ ਜਾਣ ਕੇ ਵਾਅਦਾ ਕਰ ਰਿਹਾ, ਅੱਜ ਤੋਂ ਟਰੱਸਟ ਬਣਾ ਕੇ ਅੱਧੀ ਜ਼ਮੀਨ ਗੁਰੂ ਨਾਨਕ ਦੇ ਨਾਂ 'ਤੇ, ਅੱਧੀ ਮੇਰੇ ਪੁੱਤਰਾਂ ਲਈ ਕਾਫੀ ਹੋਏਗੀ, ਮੈਨੂੰ ਇਹ ਜ਼ਮੀਨ ਨੂੰ ਸਾਂਭਣ ਵਾਲਾ ਪੁੱਤ ਚਾਹੀਦਾ। ਅਤੇ ਗੁਰੂ ਨਾਨਕ ਸਾਹਿਬ ਨੇ ਫਿਰ ਸ਼ਬਦ ਬੋਲੇ, ਸਤਿ ਕਰਤਾਰ ਭਲੀ ਕਰੋ। ਰਾਏ ਬਲਾਰ ਦੇ ਪੁੱਤਰ ਹੋਇਆ, ਖਾਨਦਾਨਾ ਗਾਂਹ ਤੁਰਿਆ, ਅਤੇ ਰਾਏ ਬਲਾਰ ਨੇ ਅੱਧਾ ਟਰੱਸਟ ਬਣਾ ਕੇ ਅੱਧੀ ਜ਼ਮੀਨ ਗੁਰੂ ਨਾਨਕ ਦੇ ਨਾਂ 'ਤੇ ਲਵਾਤੀ। ਉਦੋਂ ਦੀ ਲੱਗੀ, ਅੱਜ ਵੀ ਗੁਰੂ ਨਾਨਕ ਦੇ ਨਾਂ 'ਤੇ ਬੋਲਦੀ, ਉਸੇ 'ਚ ਨਨਕਾਣਾ ਸਾਹਿਬ ਦੱਸਿਆ ਸਾਰਾ, 750 ਮੁਰੱਬਾ ਜ਼ਮੀਨ ਜਿਹੜੀ ਆ ਉਹਦੇ 'ਚ ਹੀ ਨਨਕਾਣਾ ਸਾਹਿਬ ਵੱਸਿਆ ਹੈ। ਸੋ ਇੱਥੇ ਗੁਰੂ ਨਾਨਕ ਦੀ ਜ਼ਾਰਾ ਕਲਾ ਪ੍ਰਗਟ ਹੋਈ ਸੀ, ਪਹਿਲਾਂ ਕਿਆਰਾ ਸਾਹਿਬ ਦੇ ਤੌਰ 'ਤੇ, ਫਿਰ ਸਰਪ ਦੀ ਛਾਇਆ ਦੇ ਤੌਰ 'ਤੇ, ਫਿਰ ਦਰਖਤਾਂ ਦੇ ਪਰਛਾਵੇਂ ਨਹੀਂ ਘੁੰਮੇ ਉਹਦੇ ਤੌਰ ਦੇ ਉੱਤੇ, ਅਤੇ ਇੱਥੋਂ ਫਿਰ ਰੱਬ ਦਾ ਰੂਪ ਮੰਨਣਾ ਸ਼ੁਰੂ ਕਰ ਦਿੱਤਾ। ਰਾਏ ਬਲਾਰ ਨੇ ਗੁਰੂ ਨਾਨਕ ਸਾਹਿਬ ਨੂੰ ਆਪਣਾ ਪੂਰਾ ਕੀਤਾ ਗੁਰੂ ਨਾਨਕ ਸਾਹਿਬ 'ਤੇ ਲੈ ਕੇ ਆਏ, ਯਾਦਾਂ ਸਾਂਭੀਆਂ ਹੋਈਆਂ ਬਾਹਰ, ਉਹ ਦਰਖਤ ਵੀ ਸਾਂਭਿਆ ਹੋਇਆ ਆ, ਔਰ ਜਿੱਥੇ ਸੱਪ ਨੇ ਛਾਂ ਕੀਤੀ ਉਹ ਵੀ ਉਹੀ ਥਾਂ ਆ, ਉਹ ਵੀ ਸਾਂਭੀ ਹੋਈ ਆ ਨਿਸ਼ਾਨੀ ਵਜੋਂ। ਸੋ ਉਧਰਲੇ ਬੰਨੇ ਆਪਾਂ ਨਤਮਸਤਕ ਹੁੰਦੇ ਜਾਣਾ ਜਾਂਦੇ ਜਾਂਦੇ, ਅਤੇ ਫਿਰ ਗਾਂਹ ਵੀ ਤੁਰਨਾ, ਪਰ ਜਾਂਦੇ ਜਾਂਦੇ ਆਪਾਂ ਠੰਡਾ ਮਿੱਠਾ ਜਲ ਵੀ ਤਿਆਰ ਆ, ਚਾਹ ਵੀ ਤਿਆਰ ਆ,